ਸਿਹਤ ਕਾਮਿਆਂ ਵੱਲੋਂ ਸਿਹਤ ਵਰਕਰਾਂ ਵੱਲੋਂ ਜਾਮ ਕੀਤਾ ਗਿਆ ਸੀ ਤੇ ਅੱਜ ਸਾਡੇ ਨਾਲ ਮੌਜੂਦ ਨੇ ਬੇਰੋਜ਼ਗਾਰ ETT ਟੈਟ ਪਾਸ ਅਧਿਆਪਕ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਪਿੱਛੇ ਟੈਂਕੀ ਤੁਸੀਂ ਦੇਖ ਸਕਦੇ ਹੋ ਉਸ ਟੈਂਕੀ ਦੇ ਉੱਤੇ ਕੁਝ ਅਧਿਆਪਕ ਚੜੇ ਹੋਏ ਨੇ ਤੇ ਬਾਕੀ ਉਹਨਾਂ ਦੇ ਸਾਥੀ ਅਧਿਆਪਕਾਂ ਨੇ ਹੇਠਾਂ ਟੈਂਕੀ ਦੇ ਪੱਕਾ ਮੋਰਚਾ ਲਗਾਇਆ ਹੁਣ ਸੰਦੀਪ ਸਾਮਾ ਸਾਡੇ ਨਾਲ ਮੌਜੂਦ ਨੇ ਇਹਨਾਂ ਨਾਲ ਖਾਸ ਗੱਲਬਾਤ ਕਰਾਂਗੇ ਸਮਾਂ ਜੀ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਤੇ ਇਹ ਜਿਹੜਾ ਐਡਾ ਵੱਡਾ ਆਪਾਂ ਨੂੰ ਧਾਮ ਜਾਮ ਕਰਨਾ ਪੈ ਗਿਆ ਇਹ ਆਖਿਰਕਾਰ ਕਿਹਦੀ ਗਲਤੀ ਹੈ ਇੱਥੇ ਇੱਥੇ ਆ ਗਲਤੀ ਦੀ ਪੁੱਛ ਰਹੇ ਤਾਂ ਗਲਤੀ ਸਰਕਾਰ ਦੀ ਹੈ ਗਲਤੀ ਇਹ ਹੈ ਵੀ ਜਿਸ ਤਰ੍ਹਾਂ ਵੇਖਿਆ ਵੀ 600 ਤੁਸੀਂ ਵੇਖਿਆ ਵੀ 635 ਪੋਸਟਾਂ 2364 ਪੋਸਟਾਂ ਔਰ 22 ਪੋਸਟਾਂ ETT ਦੇ ਵਿੱਚ ਆਈਆਂ ਔਰ ਇਹਨੂੰ ਫਸਟ ਪ੍ਰੈਫਰੈਂਸ ਦਿਵਾਉਣ ਦੇ ਲਈ ਅਸੀਂ ਲਗਾਤਾਰ ਜਿਹੜਾ ਉਹ ਸੰਘਰਸ਼ ਕਰ ਰਹੇ ਸੀ ਪਹਿਲਾਂ 2364 ਨੂੰ ਅਸੀਂ ਸੰਗਰੂਰ ਟੈਂਕੀ ਦੇ ਉੱਪਰ 90 ਦਿਨ ਬੈਠ ਕੇ 3 ਮਹਿਲਾ ਅਧਿਆਪਕ ਸਾਥੀ ਅਤੇ 2 ਪੁਰਸ਼ ਸਾਥੀ ਬੈਠੇ ਰਹੇ 90 ਦਿਨ ਜਿਹਦੀ ਬਦੌਲਤ ਜਿਹੜੀਆਂ ਪੋਸਟਾਂ ਆਈਆਂ ਉਦੋਂ ਬਾਅਦ ਪਟਿਆਲੇ ਦੇ ਵਿੱਚ BSNL ਟਾਵਰ ਦੇ ਉੱਪਰ 250 ਫੁੱਟ ਦੀ ਉਚਾਈ 'ਤੇ ਸੁਰਿੰਦਰਪਾਲ ਗੁਰਦਾਸਪੁਰ ਬੈਠੇ ਰਿਹਾ ਜਿੱਥੋਂ 635 ਅਤੇ 22 ਪੋਸਟਾਂ ਜਿਹੜੀਆਂ ਨੇ ਉਹ ਨਿਕਲ ਕੇ ਆਈਆਂ ਲੇਕਿਨ ਹਾਲ ਹੀ ਪੁਜੀਸ਼ਨ ਹੋਈ ਹੈ ਕਿ ਸਰਕਾਰ ਕੋਰਟ ਦੇ ਵਿੱਚ ਫਸੀ ਹੈ ਸਰਕਾਰ ਉਹ ਕਿਰਦਾਰ ਨਹੀਂ ਅਦਾ ਕਰ ਰਹੀ ਜੋ ਸਰਕਾਰ ਨੂੰ ਕਰਨਾ ਚਾਹੀਦਾ ਉਸ ਤਰੀਕੇ ਨਾਲ ਡਿਫੈਂਡ ਨਹੀਂ ਕਰ ਰਹੀ ਜਿਸ ਤਰੀਕੇ ਨਾਲ AG ਸਾਹਿਬ ਨੂੰ ਡਿਫੈਂਡ ਕਰਨਾ ਚਾਹੀਦਾ ਦੇਖ ਲਓ ਉਹਦੀ ਤੁਹਾਨੂੰ ਹੋਰ ਵੀ ਦੱਸਦੀ ਹੈ ਹੋਰ ਵੀ ਬਹੁਤ ਸਾਰੀਆਂ ਭਰਤੀਆਂ ਨੇ ਇੱਕ ਤਾਂ ETT ਦੀ 635 2364 22 ਪੋਸਟਾਂ ਕੱਚੇ ਅਧਿਆਪਕਾਂ 8893 ਆ ਹਾਲ ਹੀ 'ਚ ਇਹਨਾਂ ਨੇ ਲਿਸਟ ਪੰਜਾਬੀ ਉਹ ਵੀ ਇਹ ਜਿਹੜੀ ਕੋਰਟ ਦੇ ਵਿੱਚ ਕਿਤੇ ਨਾ ਕਿਤੇ ਚੱਲ ਗਈ ਹੈ ਔਰ ਇਵੇਂ ਦੀ ਬਣੀ ਹੈ ਪਟਵਾਰੀ ਦੀਆਂ ਪੋਸਟਾਂ ਵੀ ਤੁਸੀਂ ਲਾ ਲਓ ਪਟਵਾਰੀ ਦੀਆਂ ਪੋਸਟਾਂ ਦੀ ਵੀ ਇਵੇਂ ਪੁਜੀਸ਼ਨ ਬਣੀ ਹੈ ਕੋਰਟ ਦੇ ਵਿੱਚ ਸਾਰੀਆਂ ਆ ਜਿਹੜੀਆਂ ਜਾਣ ਕੇ ਵਸਾਈਆਂ ਜਾ ਰਹੀਆਂ ਸਰਕਾਰ ਵੱਲੋਂ ਇੱਕ ਨਾ ਇੱਕ ਜਿਹੜਾ ਲੂਜ਼ ਪੁਆਇੰਟ ਛੱਡ ਕੇ ਵੀ ਜਾਣ ਕੇ ਜਿਹੜੀ ਕੋਰਟ ਦੇ ਵਿੱਚ ਫਸਾ ਦਈਏ ਅਸੀਂ ਆਪਣਾ ਪੱਲਾ ਛੜਾ ਦਈਏ ਵੀ ਅਸੀਂ ਪੋਸਟਾਂ ਕੱਢੀਆਂ ਸੀ ਕੋਰਟ ਦੇ ਵਿੱਚ ਫਸ ਗਿਆ ਇਹਦੇ ਸਾਡਾ ਕੋਈ ਕਸੂਰ ਨਹੀਂ ਫਿਰ AG ਕਾਹਦੀ ਦੇ ਰਹੇ ਹੋ ਬਿਲਕੁਲ ਡਿਫੈਂਡ ਕਰਨ ਲਈ ਨਾ ਲੂਜ਼ ਪੁਆਇੰਟ ਵਿੱਚ ਤੁਸੀਂ ਆਪ ਹੀ ਛੱਡਿਆ ਇਹ ਸਾਡੇ ਕੋਲ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਮੈਂ ਤਾਂ ਯੂਨੀਅਨ ਨੂੰ ਕਿਹਾ ਸੀ ਕਿ ਮੈਨੂੰ ਦੱਸੋ ਕੀ ਰਾਹ ਕੱਢਣਾ ਅਸੀਂ ਤਾਂ ਉਹਨਾਂ ਨੂੰ ਰਾਹ ਦੱਸਿਆ ਹੋਰ ਵੀ ਅਸੀਂ ਰਾਹ ਦੱਸਣਾ ਚਾਹੁੰਦੇ ਹਾਂ 3 ਵਾਰ ਮੀਟਿੰਗ ਮਿਲ ਚੁੱਕੀ ਹੈ 3 ਵਾਰੀ ਡਿਲੇ ਹੋ ਚੁੱਕੀ ਹੈ ਕੱਲ੍ਹ ਜਾਮ ਲੱਗਿਆ ਦੁਪਹਿਰ 1 ਵਜੇ ਜਾਮ ਲਾਇਆ ਸੀ ਦੋਨੋਂ ਬੰਦ ਕੀਤਾ ਸੀ ਪੂਰਾ ਰੋਡ ਔਰ ਤੁਸੀਂ ਇਹ ਹਿਸਾਬ ਲਓ ਰਾਤ ਨੂੰ 3 ਵਜੇ ਤੱਕ ਇੰਨੀ ਠੰਡ ਦੇ ਵਿੱਚ ਅਸੀਂ ਉਰੇ ਪੈ ਰਹੇ DSP ਸਾਹਿਬ ਆਏ ਔਰ ਉਹਨਾਂ ਨੇ ਸਾਡੀ ਉਸ ਟਾਈਮ ਲਿਖਤੀ ਰੂਪ ਦੇ ਵਿੱਚ SDM ਸਾਹਿਬ ਨਾਲ ਇੱਥੇ ਬੁਲਾ ਕੇ ਮੀਟਿੰਗ ਦਿੱਤੀ ਔਰ ਰਾਤ ਨੂੰ 3 ਵਜੇ ਜਿਹੜਾ ਰੋਡ ਹੈ ਉਹ ਖਾਲੀ ਜਿਹੜਾ ਸਾਡੇ ਵੱਲੋਂ ਛੱਡਿਆ ਗਿਆ ਜਥੇਬੰਦੀ ਵੱਲੋਂ ਸਟੇਟ ਕਮੇਟੀ ਵੱਲੋਂ ਫੈਸਲਾ ਜਿਹੜਾ ਉਹ ਲਿਆ ਲੇਕਿਨ ਉਸ ਤੋਂ ਪਹਿਲਾਂ ਰੀਸੈਂਟਲੀ ਉਹਨਾਂ ਨੇ ਸ਼ਾਮ ਨੂੰ ਸਾਡੀ ਮੀਟਿੰਗ ਹੈ ਜਿਹੜੀ ਉਹ ਮੁੱਖ ਮੰਤਰੀ ਸਾਹਿਬ ਨਾਲ ਚੰਨੀ ਸਾਹਿਬ ਨਾਲ ਜਿਹੜੀ ਹੈ 8:30 ਤੋਂ 9 ਵਜੇ ਦੇ ਵਿਚਕਾਰ ਕਰਵਾਈ ਜਿਹਦੇ ਵਿੱਚ ਕੋਈ ਵੀ ਪੁਖਤਾ ਹਾਲਤਾਂ ਨਹੀਂ ਸੀ ਹਾਂ ਉਹ ਇਹ ਕਹਿ ਰਹੇ ਸੀ ਵੀ ਮੇਰਾ ਜਿਹੜਾ ਧਿਆਨ ਵਿੱਚ ਆ ਤੁਹਾਡਾ ਮਸਲਾ ਪਰ ਗੱਲ ਇਹ ਹੈ ਨਾ ਮੇਰਾ ਧਿਆਨ ਵਿੱਚ ਹੋਣ ਨਾਲ ਕੰਮ ਨਹੀਂ ਚੱਲਦਾ ਸਰਕਾਰ ਕੋਲ ਰਹਿ ਗਈ ਹੈ ਇੱਕ ਕਹਿੰਦੇ ਨਾ ਹਾਥੀ ਲੰਘਿਆ ਪੂਛ ਰਹਿ ਗਈ ਇਹ ਤਾਂ ਪੂਛ ਦੇ ਵਾਲ ਵੀ ਨਹੀਂ ਰਹਿ ਗਏ ਪੁੱਛਦੇ ਵਾਲ ਵੀ ਨਹੀਂ ਰਹਿ ਗਏ ਇਸ ਲਈ ਸਰਕਾਰ ਨੂੰ ਜਿਹੜਾ ਸੋਚਣਾ ਪਊਗਾ ਜੇ ਅਗਾਂਹ ਸਰਕਾਰ ਨੇ ਜੇ ਸੱਤਾ ਵਿੱਚ ਆਉਣਾ ਵੋਟਾਂ ਲੈਣੀਆਂ ਨੇ ਤਾਂ ਰੁਜ਼ਗਾਰ ਦੇਣਾ ਪਊਗਾ ਦਾਲ ਆਟੇ ਨਾਲ ਕੰਮ ਨਹੀਂ ਚੱਲਣਾ ਬੱਚਿਆਂ ਨੂੰ ਹੈਲੀਕਾਪਟਰ ਦੇ ਝੂਟੇ ਦੇਣ ਨਾਲ ਜਿਹੜੀ ਦੁਬਾਰਾ ਨਹੀਂ ਆਉਣੀ ਠੀਕ ਹੈ ਗਾਵਾਂ ਦੀਆਂ ਤਾਰਾਂ ਕੱਢਣ ਨਾਲ ਸਰਕਾਰ ਦੁਬਾਰਾ ਨਹੀਂ ਆਉਣੀ ਚੰਨੀ ਸਾਹਿਬ ਕਹਿੰਦੇ ਆ ਮੈਂ ਖੰਭੇ 'ਤੇ ਚੜ੍ਹ ਕੇ ਤਾਰ ਲਾ ਦਿੰਦਾ ਇਹਦਾ ਮਤਲਬ ਕੀ ਵਿਖਾ ਰਹੇ ਆ ਕਿ ਇਹਨਾਂ ਕੋਲ ਬਿਜਲੀ ਮੁਲਾਜ਼ਮਾਂ ਦੀ ਘਾਟ ਹੈ ਉਹ ਕੰਮ ਤਾਂ ਬਿਜਲੀ ਮੁਲਾਜ਼ਮਾਂ ਦਾ ਜਿਹੜਾ ਕੰਮ ਚੰਨੀ ਸਾਹਿਬ ਦਾ ਕਰਨ ਵਾਲਾ ਉਹ ਕਰਨ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਮੁਹੱਈਆ ਕਰਾਉਣ ਜਿਹਦੇ ਲਈ ਬੇਰੁਜ਼ਗਾਰ ਜਥੇਬੰਦੀਆਂ ਅੱਜ ਜਿਹੜੇ ਹਤਾਸ਼ ਹੋ ਕੇ ਨਿਰਾਸ਼ ਹੋ ਕੇ ਸੜਕਾਂ 'ਤੇ ਉਤਰੀਆਂ ਹੋਈਆਂ ਨੇ 4.5 ਸਾਲਾਂ ਤੋਂ ਲੜ ਰਹੇ ਹਾਂ ਔਰ ਲਗਾਤਾਰ ਅਨੰਤ ਪਰਚੇ ਹੋ ਚੁੱਕੇ ਨੇ ਰਾਤ ਵੀ ਕੱਟਿਆ ਇਹਨਾਂ ਨੇ ਅਨੰਤ ਪਰਚੇ ਹੋ ਚੁੱਕੇ ਨੇ ਲੇਕਿਨ ਸਾਨੂੰ ਉਹਨਾਂ ਦਾ ਕੋਈ ਪਰਵਾਹ ਨਹੀਂ ਸਾਨੂੰ ਇਹ ਹੈ ਵੀ ਸਾਨੂੰ ਨੌਕਰੀ ਦੇਣ ਸਾਡੇ ਸਾਥੀਆਂ ਨੂੰ ਨੌਕਰੀ ਦੇਣ ਪੰਜਾਬ ਦੀ ਜਵਾਨੀ ਕੋਲ ਇਹਨਾਂ ਨੇ 3 ਰਾਹ ਛੱਡੇ ਆ 3 ਤੋਂ 4 ਰਾਹ ਛੱਡੇ ਉਹ ਕਿਹੜੇ ਰਾਹ ਛੱਡੇ ਆ ਇੱਕ ਰਾਹ ਇਹ ਛੱਡਿਆ ਨਹਿਰਾਂ ਦੇ ਵਿੱਚ ਛਾਲਾ ਮਾਰੋ ਸਲਫਾਸ ਖਾਓ ਅਤੇ ਇਹ ਦੁਨੀਆ ਨੂੰ ਛੱਡ ਕੇ ਚੱਲ ਜਾਓ ਦੂਜਾ ਰਾਹ ਇਹਨਾਂ ਨੇ ਉਹ ਛੱਡਿਆ ਵੀ ਚਿੱਟੇ 'ਤੇ ਲੱਗ ਜਾਓ ਨਸ਼ੇ ਕਰੋ ਓਵਰਡੋਜ਼ ਲਓ ਅਤੇ ਮਰ ਜਾਓ ਅਤੇ ਤੀਜਾ ਰਾਹ ਇਹਨਾਂ ਨੇ ਇਹ ਛੱਡਿਆ ਜਿਹੜਾ ਅਸੀਂ ਜਿਹੜਾ ਰਾਹ ਉਹ ਇਖਤਿਆਰ ਕੀਤਾ ਹੋਇਆ ਕਿ ਰੋਡਾਂ ਦੇ ਉੱਪਰ ਜਿਹੜਾ ਅਸੀਂ ਉਤਰਾਂਗੇ ਉਤਰ ਕੇ ਅਤੇ ਜਿਹੜਾ ਅੱਜ ਨਾਸੀ ਤੋਂ ਦੇ ਰਿਹਾ ਅਸੀਂ ਪੰਜਾਬ ਭੱਜਾਂਗੇ ਪੰਜਾਬ ਛੱਡ ਕੇ ਨਹੀਂ ਭੱਜਾਂਗੇ ਇੱਥੋਂ ਲੈਣਾ ਆਹ ਧਰਤੀ ਦਾ ਜਿਹੜਾ ਦੇਣਾ ਹੈ ਉਹ ਅਸੀਂ ਕਰਜ਼ ਚੁਕਾਉਣਾ ਅਸੀਂ ਲੋਕਾਂ ਨੂੰ ਹੀ ਲੜ ਰਹੇ ਹਾਂ ਸਾਰੇ ਸਾਥੀ ਆਪਣੇ ਲਈ ਲੜ ਰਹੇ ਹਾਂ ਆਉਣ ਵਾਲੀ ਜਨਰੇਸ਼ਨ ਲਈ ਲੜ ਰਹੇ ਔਰ ਚੌਥਾ ਰਾਹ ਇਹਨਾਂ ਨੇ ਇਹ ਛੱਡਿਆ ਵੀ ਤੁਸੀਂ ਲਓ 7 ਮਿੰਟ ਲਾ
ਤੇ ਦੇਸ਼ ਛੱਡ ਕੇ ਭੱਜੋ, ਅਸੀਂ ਨਹੀਂ ਭੱਜਾਂਗੇ ਛੱਡ ਕੇ। ਸਾਡਾ ਜਿਹੜਾ ਰਾਹ ਉਹ ਇਹ ਰਾਹ ਦਰੀਆਂ ਦਾ, ਮੈਟਾਂ ਦਾ, ਇਕੱਠ ਕਰਕੇ ਅਸੀਂ ਉਹਨਾਂ ਨੂੰ ਵਿਖਾਵਾਂਗੇ ਵੀ ਕਿਸ ਤਰ੍ਹਾਂ ਤੁਸੀਂ ਆਪਣੀ ਹਵਾ ਬਣਾਉਂਦੇ ਫਿਰਦੇ ਹੋ ਸੋਸ਼ਲ ਮੀਡੀਆ ਰਾਹੀਂ ਜਾਂ ਕਿਵੇਂ ਵੀ, ਵੀ ਅਸੀਂ ਸੱਤਾ ਦੇ ਵਿੱਚ ਆ ਜਾਵਾਂਗੇ। ਅਸੀਂ ਇਹਨਾਂ ਦਾ ਨਾਂ ਹੀ ਐਲਾਨ ਮੰਤਰੀ ਪੈ ਗਿਆ, ਐਲਾਨ ਵੱਡੇ ਵੱਡੇ ਕਰ ਰਹੇ ਆ ਲੇਕਿਨ ਉਹਨਾਂ 'ਚ ਹੈ ਕੁਛ ਵੀ ਨਹੀਂ। ਉਹਦਾ ਉਹ ਕੁੱਕੜ ਪਟਾਕੇ ਵਾਂਗੂ ਨੇ ਵੀ ਪੂਰੇ ਪੈਕਟ ਨੂੰ ਅੱਗ ਲਾ ਦਿਓ, ਉਹਦੇ ਵਿੱਚ ਨਿਕਲਣਾ ਕੁਛ ਨਹੀਂ, ਠੁੱਸ ਠੁੱਸ ਕਰਕੇ ਜਿਹੜੇ ਉਹ ਫਿੱਸ ਹੋ ਜਾਣੇ ਆ। ਇਹ 'ਚ ਇੱਕ ਗੱਲ ਹੋਰ ਪੁੱਛਣੀ ਚਾਹਾਂਗੇ, ਸਰਕਾਰ ਦੇ ਕੋਲ ਸਮਾਂ ਬਹੁਤ ਘੱਟ ਬਚਿਆ, ਤੁਹਾਨੂੰ ਲੱਗਦਾ ਵੀ ਕਿਉਂਕਿ ਹਰ ਵਰਗ ਦੀਆਂ ਜਥੇਬੰਦੀਆਂ ਵੱਲੋਂ ਬੇਰੁਜ਼ਗਾਰੀ ਨੂੰ ਲੈ ਕੇ ਸਰਕਾਰ ਦੇ ਖਿਲਾਫ ਧਰਨੇ ਪ੍ਰਦਰਸ਼ਨ ਲਗਾਤਾਰ ਕੀਤੇ ਜਾ ਰਹੇ ਨੇ, ਤੁਹਾਨੂੰ ਲੱਗਦਾ ਵੀ ਜਿੰਨਾ ਟਾਈਮ ਸਰਕਾਰ ਕੋਲ ਬਚਿਆ ਉਹ ਕੋਈ ਨਾ ਕੋਈ ਹੱਲ ਕੱਢ ਸਕਣਗੇ? ਦੇਖੋ ਸਾਡੀਆਂ ਪੋਸਟਾਂ ਐਡਵਰਟਾਈਜ਼ਮੈਂਟ ਆਈ ਹੋਈ ਹੈ ਜੀ, ਔਰ ਕੱਢਣੀ ਉਹ ਅਲੱਗ ਗੱਲ ਹੈ, ਸਾਡਾ ਪੇਪਰ ਵੀ ਹੋ ਚੁੱਕਿਆ ਦੋਨੋਂ ਐਡਵਰਟਾਈਜ਼ਮੈਂਟਾਂ ਦਾ। ਜਿਹਨਾਂ ਦਾ ਪੇਪਰ ਹੋ ਚੁੱਕਿਆ ਉਹਨਾਂ ਨੂੰ ਤਾਂ ਸਿਰਫ ਸਕਰੂਟਨੀ ਤਾਂ ਬੁਲਾਉਣਾ ਨਾ ਜੀ, ਸਕਰੂਟਨੀ ਤਾਂ ਬੁਲਾਉਣਾ, 2364 ਦੀ ਸਕਰੂਟਨੀ ਹੋ ਚੁੱਕੀ ਹੈ, ਉਹਦਾ ਵੀ ਅਸੀਂ ਇਹਨਾਂ ਨੂੰ ਹੱਲ ਦੱਸਿਆ ਵੀ ਉਹ ਵੀ ਇਸ ਤਰੀਕੇ ਨਾਲ ਹੱਲ ਕਰਨ। ਉਹ ਉਸ ਤਰੀਕੇ ਸਿਰਫ ਜੁਆਇਨਿੰਗ ਲੈਟਰ ਹੀ ਤਾਂ ਦੇਣਾ, ਹੋਰ ਕਰਨਾ ਕੀ ਹੈ? ਜੁਆਇਨਿੰਗ ਲੈਟਰ ਦੇਣਾ ਇਹਨਾਂ ਨੂੰ, ਇਹ ਹੋਣਾ ਚਾਹੀਦਾ ਵੀ ਚੰਨੀ ਸਾਹਿਬ ਨੂੰ ਵੀ ਹੁਣ ਕ੍ਰੈਡਿਟ ਲਈ ਹੈ। ਦੇਖੋ ਕੈਪਟਨ ਸਾਹਿਬ 4.5 ਸਾਲ ਸਿਸਮੈਂ ਸੁੱਤੇ ਰਹੇ, ਉੱਥੋਂ ਨਹੀਂ ਨਿਕਲੇ, ਜਿਹਦਾ ਹਰਜਾਨਾ ਸਾਰਿਆਂ ਨੂੰ ਭੁਗਤਣਾ ਪੈ ਰਿਹਾ, ਬੇਰੁਜ਼ਗਾਰਾਂ ਨੂੰ ਭੁਗਤਣਾ ਪੈ ਰਿਹਾ, ਕਿਸਾਨਾਂ ਨੂੰ ਭੁਗਤਣਾ ਪੈ ਰਿਹਾ, ਉਹ ਨੌਜਵਾਨ ਪੀੜ੍ਹੀ ਨੂੰ ਭੁਗਤਣਾ ਪੈ ਰਿਹਾ। ਸੋ ਅਸੀਂ ਇਹਨਾਂ ਨੂੰ ਦੱਸ ਦਈਏ ਵੀ ਇਹ ਜਿਹੜਾ ਰੁਜ਼ਗਾਰ ਹੈ ਇਹ ਮੁਹੱਈਆ ਕਰਾਉਣਾ ਪਊਗਾ, ਦੇਣਾ ਪਊਗਾ, ਐਡਵਰਟਾਈਜ਼ਮੈਂਟ ਸਿਰਫ ਜੁਆਇਨਿੰਗ ਲੈਟਰ ਹੀ ਦੇਣੇ ਨੇ, ਹੋਰ ਕੁਛ ਰਹਿੰਦਾ ਨਹੀਂ। ਬਾਕੀ ਜਿਹੜੇ ਹਿਸਾਬ ਨਾਲ ਸਰਕਾਰ ਨੂੰ ਚਾਰੇ ਪਾਸਿਓਂ ਘੇਰਿਆ ਜਾ ਰਿਹਾ, ਕਿਉਂਕਿ ਸਰਕਾਰ ਦੀ ਕਿਤੇ ਨਾ ਕਿਤੇ ਆਪਾਂ ਸੋਚ ਸਕਦੇ ਹਾਂ ਸਰਕਾਰ ਦੀ ਵੀ ਇਹ 'ਚ ਨਾਕਾਮੀ ਹੋ ਸਕਦੀ ਹੈ, ਕਿਉਂਕਿ 4.5 ਸਾਲ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਕੁਝ ਵੀ ਨਹੀਂ ਕੀਤਾ ਗਿਆ, ਅਤੇ ਹੁਣ ਆਖਰੀ ਟਾਈਮ ਦੇ ਵਿੱਚ ਆ ਕੇ ਧੜੱਲੇ ਦੇ ਨਾਲ ਗਰਾਂਟਾਂ ਵੰਡੀਆਂ ਜਾਂਦੀਆਂ ਨੇ, ਇਹਨੂੰ ਵੀ ਨਿਯੁਕਤੀ ਕਰਵਾਤੀ, ਉਹਦੀ ਵੀ ਨਿਯੁਕਤੀ ਕਰਵਾਤੀ, ਪਰ ਜ਼ਿਆਦਾਤਰ ਜਥੇਬੰਦੀਆਂ ਵੱਲੋਂ ਵਿਰੋਧ ਹੀ ਕੀਤਾ ਜਾ ਰਿਹਾ, ਸੁਣਨ 'ਚ ਹੀ ਆਉਂਦਾ ਕਿ ਸਾਨੂੰ ਰੁਜ਼ਗਾਰ ਨਹੀਂ ਮਿਲਿਆ। ਸੋ ਤੁਹਾਨੂੰ ਲੱਗਦਾ ਵੀ ਸਰਕਾਰ ਨੂੰ ਅਗਲੇ 5 ਸਾਲਾਂ ਵਾਸਤੇ ਪੰਜਾਬ ਦੇ ਵਿੱਚ ਸੱਤਾ ਜਮਾਉਣ ਦੇ ਵਿੱਚ ਇਹਦੇ ਕਰਕੇ ਕੋਈ ਦਿੱਕਤ ਹੋਏਗੀ? ਜਮਾ ਸਕਣਗੇ ਜਾਂ ਨਹੀਂ ਜਮਾ ਸਕਣਗੇ ਕਾਂਗਰਸ? ਦੇਖੋ ਮੈਂ ਤੁਹਾਨੂੰ ਦੱਸ ਦਿਆਂ, ਸਰਕਾਰ ਦੀ ਸਰਾਸਰ ਕਾਮਯਾਬੀ ਹੈ, ਨਾਕਾਮੀਆਂ ਨੇ। ਇਹਨਾਂ ਦਾ ਲੂਜ਼ ਪੁਆਇੰਟ ਹੈ ਵੀ ਇਹਨਾਂ ਨੇ 4.5 ਸਾਲ ਕੰਮ ਨਹੀਂ ਕੀਤਾ, 6 ਮਹੀਨਿਆਂ ਬਾਅਦ ਇਹ ਉਹੀ ਰੋਲ ਅਦਾ ਅਪਸ਼ਕਤੀਮਾਨ ਤਾਂ ਸਾਰਿਆਂ ਨੇ ਵੇਖਦਾ ਵੇਖਿਆ, ਗੰਗਾਧਾਰੀ ਸ਼ਕਤੀਮਾਨ ਇਹ ਕਿਤੇ ਉਹ ਖਾਨ ਹੈ ਜਿਹੜਾ ਸੱਚ ਨਾ ਕਰਦੇ ਨੇ ਵੀ ਗੰਗਾਧਾਰੀ ਸ਼ਕਤੀਮਾਨ ਹੈ, ਕੰਮ ਤਾਂ ਭਾਈ ਕਰਨਾ ਪਊਗਾ। ਦੂਜੀ ਗੱਲ, ਕਾਂਗਰਸ ਨੂੰ ਵੋਟਾਂ ਪਾਈਆਂ ਨੇ, ਆ ਜਿੰਨੇ ਨੌਜਵਾਨ ਮੁੰਡੇ ਖੜੇ ਨੇ ਸਾਰਿਆਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ ਨੇ ਪਿਛਲੇ ਦੌਰ 'ਚ, ਪਿਛਲੇ ਪਲਾਨ 'ਚ। ਉਹ ਕਿਉਂ ਪਾਈਆਂ ਸੀ, ਕਿਹੜੀ ਚੀਜ਼ ਮੇਨ ਰੱਖ ਕੇ? ਇਹਨਾਂ ਨੇ ਜਿਹੜਾ ਵੀ ਘਰ ਘਰ ਨੌਕਰੀ ਦਾ ਵਾਅਦਾ ਜਿਹੜਾ ਅਸੀਂ ਪੂਰਾ ਕਰਾਂਗੇ, ਬੇਰੁਜ਼ਗਾਰੀ ਪਤਾ ਦੇਵਾਂਗੇ, ਅਸੀਂ 2500 ਰੁਪਇਆ ਪੈਨਸ਼ਨ ਸਕੀਮ ਦੇਵਾਂਗੇ ਕਿਸਾਨਾਂ ਦਾ, ਕਿਉਂਕਿ ਅਸੀਂ ਕਿਸਾਨਾਂ ਦੇ ਪੁੱਤਰ ਵੀ ਹਾਂ। ਇਹਨਾਂ ਨੇ ਕਿਹਾ ਵੀ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ, ਪਰ ਕੀਤਾ ਕੀ? ਕੁਛ ਵੀ ਨਹੀਂ, ਕੁਛ ਵੀ ਇਹਨਾਂ ਨੇ ਨਹੀਂ ਕਰਿਆ। ਬਸ ਕੀ ਹੈ, ਇੱਕ ਜਿਸ ਤਰ੍ਹਾਂ ਸੈਂਟਰ ਦੇ ਵਿੱਚ ਮੋਦੀ ਬੈਠ ਕੇ ਰਿਹਾ ਔਰ ਉਸ ਤਰ੍ਹਾਂ ਦਾ ਛਲ ਕਪਟ ਜਿਹੜੇ ਛਲਾਵੇ ਇਹ ਛੱਡਣ ਦੀ ਕੈਪਟਨ ਸਾਹਿਬ ਨੇ ਕੋਸ਼ਿਸ਼ ਕੀਤੀ, ਉਹਨਾਂ ਨੇ ਹਰਜਾਨਾ ਭੁਗਤ ਲਿਆ। ਚੰਨੀ ਸਾਹਿਬ ਨੂੰ ਸਾਡੀ ਦਰਖਾਸਤ ਹੈ ਵੀ ਤੁਸੀਂ ਕਹਿੰਦੇ ਅਸੀਂ ਆਮ ਘਰਾਂ 'ਚੋਂ ਨਿਕਲ ਕੇ ਆਏ ਹਾਂ, ਸਾਨੂੰ ਵੀ ਪਹਿਲਾਂ 2% ਅਸੀਂ ਵੀ ਸੋਚਣ ਲੱਗ ਗਏ ਸੀ ਵੀ ਸ਼ਾਇਦ ਕੁਛ ਬਦਲਾਅ, ਪਰ ਹੁਣ ਤਸਵੀਰ ਹੌਲੀ ਹੌਲੀ ਸਾਫ਼ ਹੋ ਰਹੀ ਹੈ ਵੀ ਬਦਲਾਅ ਸਾਨੂੰ ਵੇਖ ਨਹੀਂ ਰਿਹਾ। ਆਪਣੇ ਆਪ ਨੂੰ ਸਾਬਿਤ ਕਰੋ ਵੀ ਵਾਕਈ ਬਦਲਾਅ ਹੈਗਾ, ਤਾਂ ਇਹ ਚੀਜ਼ ਤੁਹਾਨੂੰ ਜਿਹੜੀ ਪ੍ਰੂਫ ਹੈ ਜਿਹੜੀ ਸਾਬਤ ਹੈ ਉਹ ਕਰਨੀ ਪਊਗੀ। ਇੱਕ ਹੋਰ, ਇੱਕ ਵਾਰ ਤੁਸੀਂ ਨੇ ਵੀ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਸੀਗਾ ਜਿਹੜਾ ਮੋਹਾਲੀ ਚੰਡੀਗੜ੍ਹ ਬਾਰਡਰ ਆ ਉਹਦੇ ਉੱਪਰ, ਉਦੋਂ ਤੁਹਾਡੇ ਨਾਲ ਗੱਲਬਾਤ ਹੋ ਗਈ ਸੀ, ਉਦੋਂ ਕੋਈ ਵੀ ਲਾਠੀਚਾਰਜ ਵਾਲੀ ਜਾਂ ਕੋਈ ਵੀ ਪਾਣੀ ਦੀਆਂ ਬਿਸ਼ਾਰਾਂ ਵਾਲੀ ਸਥਿਤੀ ਨਹੀਂ ਬਣੀ, ਪਰ ਉਸ ਤੋਂ ਕੁਝ ਦਿਨਾਂ ਬਾਅਦ ਜਦੋਂ ਕੰਪਿਊਟਰ ਅਧਿਆਪਕਾਂ ਨੇ ਉੱਥੇ ਧਰਨਾ ਪ੍ਰਦਰਸ਼ਨ ਕੀਤਾ, ਉਹਨਾਂ ਨਾਲ ਕੁੱਟਮਾਰ ਵੀ ਕੀਤੀ ਗਈ, ਲਾਠੀਚਾਰਜ ਕੀਤਾ, ਪਾਣੀ ਦੀਆਂ ਬਿਸ਼ਾਰਾਂ ਛੱਡੀਆਂ, ਉਹਨਾਂ ਨੂੰ ਧੂਕੇ ਲਿਜਾਇਆ ਗਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ? ਦੇਖੋ ਬੇਰੁਜ਼ਗਾਰੀ ਤਾਂ ਬੇਰੁਜ਼ਗਾਰੀ ਆ, ਅਸੀਂ ਬੇਰੁਜ਼ਗਾਰ ਆਪਸ 'ਚ ਭੈਣ ਪਈ ਹਾਂ, ਠੀਕ ਹੈ, ਔਰ ਅਸੀਂ ਜਦੋਂ ਉੱਥੇ ਬਾਰਡਰ 'ਤੇ ਪਹੁੰਚਣੇ ਸਾਡੇ ਨਾਲ ਧੱਕਾ ਮੁੱਕੀ ਹੋਈ ਹੈ, ਔਰ ਉਹ ਤੋਂ ਬਾਅਦ ਕਿਸੇ ਵੀ ਵਰਗ ਹੈ, ਚਾਹੇ ਕੋਈ ਕੰਪਿਊਟਰ ਅਧਿਆਪਕ ਹੈ, ਚਾਹੇ ਕੋਈ ਵੀ ਵਰਗ ਹੈ, ਚਾਹੇ ਕੱਚੇ ਕਾਮੇ ਨੇ, ਚਾਹੇ ਕੋਈ ਵੀ ਹੈ, ਅਣਦੇਖਾ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਸਰਕਾਰ ਇਵੇਂ ਦੀਆਂ ਪੋਲਸੀਆਂ ਬਣਾਉਂਦੀ ਕਿਉਂ ਹੈ ਤਾਂ ਜੋ ਸੜਕਾਂ 'ਤੇ ਉਤਰਨਾ ਪਵੇ? ਸਰਕਾਰ ਇਵੇਂ ਦੀਆਂ ਪੋਲਸੀਆਂ ਜਿਹੜੀ ਇੰਪਲੀਮੈਂਟ ਨਾ ਕਰੇ। ਹੁਣ ਤੁਸੀਂ ਕੱਚੇ ਮੁਲਾਜ਼ਮਾਂ ਦਾ ਹੀ ਲਾ ਲਓ, ਕੱਚੇ ਮੁਲਾਜ਼ਮਾਂ ਦੇ ਇਹਨਾਂ ਨੇ ਕਹਿਤਾ ਰੋਡਵੇਜ਼ ਵਾਲੇ, PRTC ਵਾਲੇ ਜਾਂ ਜਿੰਨੇ ਵੀ 36,000 ਵੀ ਅਸੀਂ ਇਹਨਾਂ ਨੂੰ ਪੱਕੇ ਕਰ ਰਹੇ ਹਾਂ, 10 ਸਾਲ ਦਾ ਪ੍ਰੋਵੇਸ਼ਨ ਪੀਰੀਅਡ ਰੱਖਤਾ ਵੀ 10 ਸਾਲ ਜਿਨ੍ਹਾਂ ਨੂੰ ਹੋਊਗਾ ਨੇ ਉਹਨਾਂ ਨੂੰ ਇਹ ਪੱਕੇ ਕਰ ਦਾਂਗੇ, ਪਰ ਵੇਖਣ ਵਾਲੀ ਗੱਲ ਹੈ ਵੀ 10 ਸਾਲ ਹੋਏ ਨਹੀਂ ਕਿਸੇ ਨੂੰ। ਇਹਦਾ ਮਤਲਬ ਐਲਾਨ ਹੈ, ਇਹਦਾ ਮਤਲਬ ਟਕਵਾਂਜਾ, ਇਹਦਾ ਮਤਲਬ ਵੀ ਉਹ
ਲੋਕਾਂ ਨਾਲ ਝੂਠ ਬੋਲਿਆ ਜਾ ਰਿਹਾ, ਇੱਕ ਆਂਕੜਿਆਂ ਦਾ ਹੇਰ ਫੇਰ ਹੈ, ਹੋਰ ਕੁਛ ਨਹੀਂ। ਸਿੱਖਿਆ ਮੰਤਰੀ ਸਾਹਿਬ ਕਹਿ ਰਿਹਾ ਅਸੀਂ 20,000 ਨੌਕਰੀ ਦਿੱਤੀ, ਆ ਕੇ ਸਾਨੂੰ ਇਹਨਾਂ ਡਿਬੇਟ ਕਰਨ, ਸਾਨੂੰ ਵਿਖਾਉਣ ਕਿੱਥੇ ਨੌਕਰੀ ਦਿੱਤੀ ਹੈ। ਕਾਗਜ਼ਾਂ 'ਚ ਪੋਸਟਾਂ ਕੱਢੀ ਜਾਂਦੇ ਆ, ਉਹ ਕੋਰਟ 'ਚ ਫਸੀਆਂ ਹੋਈਆਂ, ਉਹ ਤਾਂ ਆਪਦੇ ਆਂਕੜੇ ਗਿਣੀ ਜਾਂਦੇ ਆ, ਉਹ ਆਂਕੜੇ ਨਹੀਂ ਗਿਣੇ ਨੇ। ਜਿਹੜੇ ਕੁਰਸੀ 'ਤੇ ਬਹਿ ਕੇ ਸਕੂਲਾਂ 'ਚ ਪੜ੍ਹਾਉਣ ਲੱਗ ਗਏ, ਉਹ ਆਂਕੜੇ ਗਿਣੇ ਨੇ, ਕਿਉਂਕਿ ਸਕੂਲਾਂ ਦੇ ਵਿੱਚ ਸਕੂਲ ਖਾਲੀ ਪਏ ਨੇ, ਕੋਈ ਵੀ ਟੀਚਰ ਦਿਖ ਨਹੀਂ ਰਿਹਾ। ਵਾਰ ਵਾਰ ਸਰਕਾਰ ਆਪਣੀਆਂ ਨਲਾਇਕੀਆਂ ਨੂੰ ਛੁਪਾਉਣ ਲਈ ਕਦੇ ਫਲਾਣਾ ਕਰੋਨਾ ਆ ਗਿਆ, ਕਦੇ ਫਲਾਣਾ ਕਰੋਨਾ ਆ ਗਿਆ, ਇਹ ਜਾਣ ਕੇ ਇਹ ਜਿਹੜੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਦੇਖੋ ਕਰੋਨਾ ਕਾਲ ਦੇ ਵਿੱਚ ਵੀ ਅਸੀਂ ਸਾਵਧਾਨੀਆਂ ਨੂੰ ਪੱਖ 'ਚ ਰੱਖਦੇ ਅਸੀਂ ਜਿਹੜਾ ਪ੍ਰੋਟੈਸਟ ਕੀਤੇ ਨੇ, ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਕਿਸਾਨੀ ਅੰਦੋਲਨ 4 ਪੀੜ੍ਹੀਆਂ ਕਿਸਾਨੀ ਅੰਦੋਲਨ ਦੇ ਵਿੱਚ ਲੜੀਆਂ ਨੇ, ਸਾਡੇ ਬਾਪ ਦਾਦੇ ਅਜੇ ਵੀ ਉੱਥੇ ਬੈਠੇ ਆ ਬਾਰਡਰਾਂ 'ਤੇ, ਪਰ ਅੱਜ ਜਿੱਤ ਕੇ ਨਿਕਲੇ ਨੇ ਉੱਥੋਂ, ਠੀਕ ਹੈ। ਔਰ ਉਹਨਾਂ ਨੇ ਇੱਕ ਰਾਹ ਪੱਧਰਾ ਕੀਤਾ ਆਉਣ ਵਾਲੀ ਜਨਰੇਸ਼ਨ ਦੀ ਦੇ ਲਈ ਕਿ ਕਿਸ ਤਰ੍ਹਾਂ ਆਪਾਂ ਸੰਘਰਸ਼ਾਂ ਦੇ ਵਿੱਚ ਉਤਰਨਾ ਅਤੇ ਲੜਨਾ। ਉਸ ਤਰੀਕੇ ਨਾਲ 4.5 ਸਾਲ ਤੋਂ ਅਸੀਂ ਲੜ ਰਹੇ ਹਾਂ, 635 ਪੋਸਟ ਆਈਆਂ, 2364 ਆਈਆਂ, 22 ਪੋਸਟ ਆਈਆਂ, 2 ਅਮੈਂਡਮੈਂਟ ਹੋਈਆਂ, ਉਹ ਜਥੇਬੰਦੀ ਲੜੀ ਉਸ ਬਦੌਲਤ ਜਿਹੜੀਆਂ ਹੋਈਆਂ ਨੇ। ਜੇ ਚੰਨੀ ਸਾਹਿਬ ਨੇ ਕ੍ਰੈਡਿਟ ਲੈਣਾ, ਜੇ ਪ੍ਰਗਟ ਸਿੰਘ ਸਿੱਖਿਆ ਮੰਤਰੀ ਸਾਹਿਬ ਨੇ ਕ੍ਰੈਡਿਟ ਲੈਣਾ ਤਾਂ ਉਹਨਾਂ ਨੂੰ ਸਾਡੇ ਬਾਰੇ ਸੋਚਣਾ ਪਊਗਾ। ਸਾਡੀ ਗਲਤੀ ਇਹ ਹੈ ਵੀ ਅਸੀਂ ਕਾਂਗਰਸ ਨੂੰ ਵੋਟ ਪਾਈ, ਜੇ ਸਾਡੇ ਬਾਰੇ ਨਹੀਂ ਸੋਚਣਗੇ ਅਸੀਂ ਗਲਤੀ ਸੁਧਾਰਾਂਗੇ, ਜੇ ਸਾਡੇ ਬਾਰੇ ਨਹੀਂ ਸੋਚਣਗੇ ਅਗਲੀ ਵਾਰੀ ਅਸੀਂ ਗਲਤੀ ਸੁਧਾਰਾਂਗੇ, ਹੋ ਸਕਦਾ ਅਸੀਂ ਫਿਰ ਹੋਰ ਕੋਈ ਪੱਖ ਵੇਖੀਏ, ਠੀਕ ਹੈ। ਫਿਰ ਇਹਨਾਂ ਨੂੰ ਵੇਖਾਂਗੇ ਵੀ ਸੱਤਾ 'ਚ ਆਓ ਕਿੱਥੋਂ ਤੱਕ, ਇਹਨਾਂ ਦੇ ਬਰਾਬਰ ਟੈਂਟ ਲਾਵਾਂਗੇ ਪਿੰਡਾਂ ਦੇ ਵਿੱਚ, ਪੰਡੀ ਪ੍ਰਚਾਰ ਕਰਾਂਗੇ ਬਰਾਬਰ ਇਹਨਾਂ ਦੇ ਕਰਾਂਗੇ, ਫਿਰ ਇਹਨਾਂ ਨੂੰ ਵੇਖਾਂਗੇ ਵੀ ਕਿਸ ਤਰੀਕੇ ਨਾਲ ਜਿਹੜਾ ਤੁਸੀਂ ਸੱਤਾ ਦੇ ਵਿੱਚ ਆਉਣੇ ਹੋ, ਸਾਰੀਆਂ ਪੰਜਾਬ ਦੀਆਂ ਬੇਰੁਜ਼ਗਾਰ ਜਥੇਬੰਦੀਆਂ ਇੱਕੋ ਪਲੇਟਫਾਰਮ 'ਤੇ ਇਕੱਠੀਆਂ ਹੋ ਕੇ ਕਰਨਗੀਆਂ ਇਹਨਾਂ ਦਾ ਪੰਡੀ ਪ੍ਰਚਾਰ। ਪਰ ਬਿਹਤਰੀ ਇਹਦੇ 'ਚ ਹੈ ਅਸੀਂ ਰੁਜ਼ਗਾਰ ਲੈਣਾ, ਅਸੀਂ ਕੋਈ ਇਹ ਨਹੀਂ ਸਾਡਾ ਇਸ਼ੂ ਪੋਲੀਟੀਕਲ, ਅਸੀਂ ਰੁਜ਼ਗਾਰ ਲੈਣਾ, ਸਾਨੂੰ ਰੁਜ਼ਗਾਰ ਦਿਓ, ਰੁਜ਼ਗਾਰ ਦੇ ਕੇ ਸਾਨੂੰ ਜਿਹੜਾ ਘਰਾਂ ਦੇ ਸਾਡੇ ਜਿਹੜੇ ਬੁੱਢੇ ਮਾਂ ਪਿਓ ਨੇ ਉਹਨਾਂ ਦੇ ਮਨ ਨੂੰ ਜਿਹੜੀ ਸੰਤੁਸ਼ਟੀ ਹੈ ਉਹ ਪਹੁੰਚੇ, ਕਿਉਂਕਿ ਬਹੁਤ ਸਾਰੇ ਗਰੀਬ ਪਰਿਵਾਰਾਂ ਦੇ, ਅਸੀਂ ਵੀ ਮਜ਼ਦੂਰ ਪਰਿਵਾਰਾਂ ਦੇ ਹਾਂ, ਜੇ ਸਾਨੂੰ ਰੁਜ਼ਗਾਰ ਮਿਲੇਗਾ ਤਾਂ ਅਸੀਂ ਜਿਹੜੇ ਉਹਨਾਂ ਦੇ ਸੁਪਨੇ ਹੈ ਉਹ ਸੱਚ ਕਰ ਪਏ। ਸਾਨੂੰ ਦਾਲ ਆਟਾ ਨਹੀਂ ਚਾਹੀਦਾ, ਸਾਨੂੰ ਦਾਲ ਆਟਾ ਨਹੀਂ ਚਾਹੀਦਾ, ਸਾਨੂੰ 1,000 ਰੁਪਈਆ ਨਹੀਂ ਚਾਹੀਦਾ, ਸਾਨੂੰ 2,000 ਰੁਪਈਆ ਨਹੀਂ ਚਾਹੀਦਾ, ਸਾਨੂੰ ਤੁਸੀਂ ਰੁਜ਼ਗਾਰ ਦਿਓ, ਸਭ ਕੁਝ ਅਸੀਂ ਆਪ ਹੀ ਲੈ ਲਾਂਗੇ, ਅਸੀਂ ਭਿਖਾਰੀ ਨਹੀਂ। ਤੁਸੀਂ ਦੱਸੋ ਇਹ ਸਾਨੂੰ ਭਿਖਾਰੀ ਬਣਾ ਕੇ ਉਹਦੇ ਕੀ ਪ੍ਰਮੋਸ਼ਨ ਕਰ ਦੇਣਗੇ, ਸਾਡੀ ਭਵਿੱਖ ਕਿੱਧਰ ਨੂੰ ਲੈ ਕੇ ਜਾ ਰਹੇ ਨੇ ਪੰਜਾਬ ਦਾ, ਸਭ ਤੋਂ ਵੱਡੀ ਗੱਲ ਇਹ ਸੋਚਣ ਵਾਲੀ ਹੈ। ਸੋ ਇਹਨਾਂ ਨੂੰ ਰੁਜ਼ਗਾਰ ਆ ਜਿਹੜਾ ਉਹ ਦੇਣਾ ਪਊਗਾ, ਮੁਹੱਈਆ ਜਿਹੜਾ ਉਹ ਕਰਾਉਣਾ ਪਊਗਾ। ਪੰਜਾਬ ਬਹੁਤ ਵੱਡੀ ਤ੍ਰਾਸਦੀ 'ਚ ਗੁਜ਼ਰ ਰਿਹਾ, ਪੰਜਾਬ ਦਿਨ ਬੇ ਦਿਨ ਖਾਲੀ ਹੋ ਰਿਹਾ, ਨੌਜਵਾਨ ਪੀੜ੍ਹੀ ਤੋਂ ਭੱਜ ਰਹੀ ਹੈ, ਅੱਜ ਤੋਂ 15 ਸਾਲ ਬਾਅਦ ਵੇਖ ਰਿਹਾ ਜੇ ਇੱਥੇ ਬਜ਼ੁਰਗ ਦੇਖਣਗੇ ਨੌਜਵਾਨ ਕੋਈ ਵੇਖਦਾ ਨਹੀਂ। ਸਾਡੇ ਵਰਗੇ ਜਿਹੜੇ ਬੇਰੁਜ਼ਗਾਰ ਲੜ ਰਹੇ ਨੇ ਉਹ ਇਸ ਪੱਖ ਨੂੰ ਵੇਖ ਕੇ ਲੜ ਰਹੇ ਨੇ ਵੀ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਮਰਨ ਨਹੀਂ ਦੇਣਾ, ਪੰਜਾਬ ਨੂੰ ਡੁੱਬਣ ਨਹੀਂ ਦੇਣਾ, ਪੰਜਾਬ ਦੇ ਲੋਕਾਂ ਲਈ ਰੁਜ਼ਗਾਰ ਆ ਜਿਹੜਾ ਉਹ ਪੈਦਾ ਕਰਨਾ। ਇੱਕ ਆਖਰੀ ਸਵਾਲ, ਜੇ ਅੱਜ ਵਾਲੀ ਜਿਹੜੀ ਮੀਟਿੰਗ ਹੈ ਇਹ ਵੀ ਬੇਸਿੱਟਾ ਨਿਕਲਦੀ ਆ, ਤਾਂ ਜਿਹੜਾ ਇਹ ਇੱਥੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਇਹਦੀ ਅਗਲੀ ਰੂਪਰੇਖਾ ਕੀ ਹੋਣੀ ਹੈ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ? ਤਿੱਖੀ ਰੂਪਰੇਖਾ ਹੋਊਗੀ, ਚੰਨੀ ਸਾਹਿਬ ਨੂੰ ਕਿਤੇ ਵੀ ਪੰਜਾਬ ਦੇ ਵਿੱਚ ਸਟੇਜ ਤੋਂ ਬੋਲਣ ਨਹੀਂ ਦਿੱਤਾ ਜਾਊਗਾ। ਦੂਜੀ ਗੱਲ, ਅਸੀਂ ਅੱਜ ਸੀਐਮ ਹਾਊਸ ਵੀ ਜਾਵਾਂਗੇ ਔਰ ਆਪਦਾ ਪੁਖਤਾ ਇੰਤਜ਼ਾਮ ਕਰ ਲੈਣ, ਕਿਸੇ ਵੀ ਹੱਦ ਤੱਕ ਜਾ ਸਕਦੇ, ਔਰ ਰੋਡ ਦਾ ਜਿਹੜਾ ਜਾਮ ਉਹ ਰੱਖਣੇ ਰੱਖਣ, ਔਰ ਇਹਦੇ ਲਈ ਜੋ ਵੀ ਸਾਡਾ ਜਾਨੀ ਮਾਨੀ ਨੁਕਸਾਨ ਹੁੰਦਾ ਉਹਦੇ ਲਈ ਪ੍ਰਸ਼ਾਸਨ, ਮਾਣਯੋਗ ਸਿੱਖਿਆ ਮੰਤਰੀ ਸਾਹਿਬ, ਮਾਣਯੋਗ ਮੁੱਖ ਮੰਤਰੀ ਸਾਹਿਬ ਹੋਣਗੇ, ਫਿਰ ਨਾ ਕਹਿਣ ਵੀ ਇਹ ਕੀ ਹੋ ਗਿਆ। ਆਹ ਸਾਡੀਆਂ ਜਾਨਾਂ ਤੱਕ ਅੱਜ ਜਿਹੜੀਆਂ ਜਾ ਸਕਦੀਆਂ। ਰਾਤ ਸਾਡੇ 2 ਸਾਥੀਆਂ ਨੇ ਆਪਦੇ ਉੱਪਰ ਪੈਟਰੋਲ ਪਾ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆਹ ਸਾਥੀ ਨੇ, ਪਰ ਅਸੀਂ ਇਹ ਕੰਮ ਨਹੀਂ ਚਾਹੁੰਦੇ। ਅਸੀਂ ਇਹਨੂੰ ਰਾਤ ਵੀ ਰਿਕੁਐਸਟ ਕੀਤੀ ਵੀ ਸਾਥੀ ਆਪਾਂ ਇਹ ਕੰਮ ਨਹੀਂ ਕਰਨਾ, ਆਪਾਂ ਲੜ ਕੇ ਹੱਕ ਲੈਣਾ। ਸੋ ਇਸ ਤਰ੍ਹਾਂ ਦਾ ਹਾਦਸਾ ਨਾ ਹੋਵੇ, ਅਸੀਂ ਇਹਦੇ ਲਈ ਕੋਸ਼ਿਸ਼ ਕਰ ਰਹੇ ਹਾਂ, ਇਹਦੇ ਲਈ ਲੜ ਰਹੇ ਹਾਂ, ਔਰ ਸਰਕਾਰ ਨੂੰ ਸੁਚੇਤ ਕਰ ਰਹੇ ਹਾਂ। ਹੱਕ ਦੇਣੇ, ਇੱਧਰੋਂ ਸੁਣੋ, ਸਾਡੇ ਹੱਕ ਸਾਨੂੰ ਦੇਣੇ ਪੈਣੇ ਆ, ਹੱਕ ਦੇਣੇ ਵੀ ਦਿੱਤੇ ਬਿਨਾਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਜਿਹੜਾ ਉਹ ਦੇਣਾ ਪੈਣਾ। ਸਿੱਖਿਆ ਮੰਤਰੀ ਮੁਰਦਾਬਾਦ, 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 ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ETT ਟੈਟ ਪਾਸ ਜੂਨੀਅਰ ਜਿੰਦਾਬਾਦ, ETT ਟੈਟ ਪਾਸ ਜੂਨੀਅਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।